असलामुअलैकुम चाचा जी, सुना की हाल ही? ठीक ठीक है, ठाक सरकार, आप सुनाओ। ठीक ठाक बिल्कुल। ते की काम करवा रहे हो? कितने दिन अपने जी काम? काम अल्लाह कीता, मोकल गया सिर्फ, रह गया फिर तो जवान सवेर दा लगे आ। जवान सवेर दा लगे आ। हां भाई, की करदा पिया? अस्सलाम वालेकुम जी। वालेकुम सलाम जी भाई, किथे आए हो? आ इधर देखण आए हैं, काम किना को कीता ये? काम सवेर दा ही कीता बस। ए जी सवेर दी दिहाड़ी लई, सवेर दा ही कीता। हां जी, तेरा तो गेम बजाना पड़ेगा। और की करना है? ठीक हो गया, ठीक हो गया। तो चाची अंदर पत्थर लग गई को नहीं लगा? पत्थर लग गया, पत्थर लग गया। वाह जी वाह, कमाल का पत्थर लग गया। तो लूडो भी लग गई के नहीं? ये जिल्लू आई है, लग गई है। मैं नहीं मानता। अच्छा जी, आजो जी, देखिए लूडो, देखिए लूडो लगी कि नहीं लगी है। लूडो लग गई। वाह जी वाह, लूडो लग गई है। तो शीन कितने दे दे? शिकारी बड़ा वड्डा खराब कर देता है। शिकारी है तू? बड़ा वड्डा शिकारी है। कुलड़ियां जड़ियां भी कराई हैं? कोनु कराई हैं? किनियां को कराई हैं? चार पांच जरी गया पेड़ा दे। बस चार पांच बारी गए हैं? कोई नहीं, तेरे भी यार किसको ले भाई? अरे पूछे दे यार, पूछे दे। हां जी, आ तो नेड़े दे ही है फिर। क्यों जी? हां जी बिल्कुल ने लेन गए यहां। हां जी फोरमैन साहब, की हाल ने? हां जनाब, नाओ ठीक ठाक हो? फिट फाट अल्लाह दा शुक्र। ते मेनू ओते छड्डयो कल्या नु, ऐ ते ना करया करो यार। अज हां पठे खाने हैं ज्यादा। ਕਈ ਦਾਤਰ ਨਾਲ ਵੱਡਣ ਲੱਗੇ? ਦਾਤਰ ਨਾਲ ਵੱਡਣ ਲੱਗੇ ਆ। ਦੋ ਬੰਦੇ ਉੱਤੇ ਲਾਏ ਨੇ ਦਾਤਰੀ ਹਾਲ। ਅੱਛਾ ਅੱਛਾ ਠੀਕ ਹੋ ਗਿਆ। ਉਹ ਕਿਹੜਾ ਕਿਹੜਾ ਲੱਗੇ? ਉਹ ਸਾਮ ਵਾਲੀ ਲੱਗੇ ਆ ਤੇ ਅਲੀ ਹਾਦਰ ਲੱਗੇ ਆ। ਸਾਮ ਵਾਲੀ ਬਦਮਾਸ਼ ਲੱਗੇ ਆ। ਅੱਛਾ ਜੀ, ਉਹਨੇ ਆਖਿਆ ਕੋਈ ਮੁਸ਼ਕਿਲ ਸ਼ਾਹ ਘੋੜੇ ਤੇ ਸਾਡੀ ਬਰਬਾਦੀ ਦੇ ਤੁਸੀਂ ਜਸ਼ਨ ਮਨਾ ਛੋੜੇ। ਓਏ ਏ ਬੁਆਏ, ਓਏ ਹੋਏ ਹੋਏ ਹੋਏ, ਕੀ ਬਾਤ ਹੈ ਜੀ। ਬਾਤ ਛੋਈ ਤੇ ਲੱਗੇ ਆ, ਬਸ ਵੇਖ ਲਓ ਦਾਤਰ ਸਹੀ ਫੇਰ ਰਿਹਾ। ਦਾਤਰ ਮੈਂ ਨਾ ਜੀ ਕਮਾਲ ਕਰੀ ਆਉਂਦੇ, ਚਸ ਕਰੀ ਆਉਂਦੇ ਉਤੇ। ਤੇ ਆਪਣਾ ਕਿੰਨੇ ਕੁ ਮਗਰੇ ਖੜੂ ਉਹ? ਅੱਜ ਜੀ ਪੂਰਾ 9 ਮਗਰੇ ਖੜਨੇ। 9 ਮਗਰੇ? ਅੱਗੇ 6 ਖੜੀ ਦੇ ਨੇ, ਡੰਗਰ ਸਾਡੇ ਭੁੱਖੇ ਰਹਿੰਦੇ। ਠੀਕ ਹੋ ਗਿਆ ਜੀ, ਠੀਕ ਹੋ ਗਿਆ। ਤੇ ਉਹ ਜਿਹੜੇ ਨਾਲ ਨੇ ਉਹ ਤੇ ਫਿਰ ਮਰ ਜਾਂਦੇ ਦਾਤਰੀਆਂ ਨਾਲ ਵੱਢਣ ਲੱਗੇ ਨੇ? ਉਹਨਾਂ ਕੋਲ ਦਾਤਰ ਨਹੀਂ ਨਾ ਫਿਰਦਾ, ਇਹ ਜਾਨ ਨਾਲ ਫਿਰਦਾ। ਇਹ ਗੱਲ ਤੇ ਹੈ ਨਾ ਮੈਂ ਨਾ, ਕੀ ਬਾਤ ਹੈ ਜੀ। ਉਹ ਵੰਦੇ ਮੋਏ ਮੁੱਕੇ ਪਏ ਨੇ, ਉਹ ਤਾਂ ਸੁਕੜੂ ਸੁ ਯਾਰ ਇੱਥੇ ਆ ਗਿਆ ਦਾਤਰੀ ਉੱਤੇ। ਓ ਯਾਰ ਖਾਚ ਦੀ ਖਾਚ, ਉਹ ਦਾਤਰ ਮੈਨੂੰ ਆਂਦਾ ਹੁਣ ਮੇਰੇ ਕੋਲ ਬਹਿਣ ਨਹੀਂ ਹੁੰਦਾ। ਅੱਗੇ ਗਾਲ ਬੈਠੇ ਉਹ ਕੋ ਨਹੀਂ ਵਡੀਤੇ, ਫਿਰ ਉਹਨੂੰ ਆਂਦਾ ਮੇਰੇ ਕੋਲ ਇੰਨਾ ਚਿਰ ਬੈਠੇ ਨਹੀਂ ਜਾਂਦਾ ਪੈਰਾਂ ਭਾਰ। ਤੇ ਉਹਨੂੰ ਆਣਾ ਸੀ ਪਾਣੀ ਡਾਉਂਦਾ ਫਿਰ ਡੰਗਰਾਂ ਨੂੰ। ਆਖਿਆ ਤੇ ਆਂਦਾ ਜੇ ਲੈਟ ਨਹੀਂ ਆਈ ਹੈ ਪਰਮਟ, ਇਹਨਾਂ ਤੁਹਾਨੂੰ ਹਰੇ ਪਤਾ ਕਿ ਨਹੀਂ? ਆਹੋ ਅੱਜ ਆਹੋ ਜ਼ੈਦ ਕੋਲ ਗਏ ਆ। ਕੀ ਬਣੇ ਜ਼ੈਦ ਕੋ ਗਏ ਹਾਂ ਯਾਰ, ਬੈਠਿਆ ਸੀ ਆਪਣਾ ਭੇਡ ਸੂਈ ਸੂ ਲੈਲੀ ਦਿੱਤੀ ਸੂ, ਉਹ ਵੇਂਦਾ ਹਾਂ ਪਿਆ। ਲੈਲੀ ਦਿੱਤੀ ਸੂ? ਆਹੋ ਲੈਲੀ ਦਿੱਤੀ ਸੂ, ਲੈਲਾ ਦੇਂਦੀ ਤੇ ਕੁਰਬਾਨੀ ਲੱਗ ਜਾਣਾ ਸੀ। ਚਲੋ ਕੋਈ ਨਹੀਂ, ਭੇਡਾਂ ਉਹਨਾਂ ਕੋ 8-10 ਨੇ ਸੂਣ ਲੀਆਂ ਨੇ। ਅੱਛਾ, ਤੇ ਯੂਟਿਊਬ ਚੈਨਲ ਬਣਾਏ ਆ ਸੂ, ਵੀਡੀਓ ਸ਼ੀਡੀਓ ਬਣਾਉਂਦਾ ਰਹਿੰਦਾ ਆਪਣਾ ਉਹ ਵੀ। ਸੇਲ ਕੀ ਕਰ ਰਿਹਾ? ਸੇਲ ਆਪਣਾ ਪੱਠੇ ਪਾ ਰਿਹਾ ਸੀ ਉਹ ਵੀ, ਜਿਸ ਟਾਈਮ ਮੈਂ ਗਿਆ ਤੇ ਪੱਠੇ ਥੋੜੇ ਸੂ ਕੋਲ ਤੇ ਅੱਗੋ ਰ ਕਿਲਾ ਡੇਢ ਗੱਡੇ ਆ ਹੋ ਪਿਆਂਦਾ ਹੀ ਉਹ ਵਾਵਾ ਉੱਗੇ ਨੇ। ਬਾਜਰਾ ਗੱਡੇ ਆ? ਨਹੀਂ ਨਹੀਂ, ਸਟਾਲਾ ਗੱਡੇ ਆ ਹੋਏ, ਗੋਭੀ ਸਰੋਂ ਪਾ ਕੇ ਜਿਹੜਾ ਨਾ ਪੂਰਾ ਕਮਾਲ ਦਾ। ਕਿਉਂ ਮੇਰੇ ਵੇ ਪਤਾ ਨਹੀਂ, ਦਾਤਰ ਹੈ ਕਿ ਦਾਤਰੀ ਹੈ ਯਾਰ? ਜੇ ਸਾਹਮਣੇ ਗਵਾ ਤੇਰੇ ਪੱਠੇ ਨੇ ਭਾਵੇਂ ਅੱਗ ਲਾ ਨੇ, ਆ ਲਿਆ ਪੈਟਰੋਲ ਉੱਤੇ ਲਾ ਅੱਗ ਜਿਵੇਂ ਮਰਦੀ ਆ। ਮਜ਼ਾਕ ਗੱਲ ਕਰਨ ਵਾਲੀ ਤਮਾਸ਼ਾ ਬਣੇ ਆ ਪੱਠੇ ਵਜਾਣੇ ਸੀ। ਮੈਂ ਵਾਂ ਤੇ ਆ ਮੇਰੇ ਨਾਲ ਦੀ ਖਾਚ ਪੱਠੇ ਵਜਾਈ ਆਉਂਦਾ ਜੀ। ਵਿਆਹ ਨਾਲ ਕੋਣੀ ਵੀ ਖੱਜ ਬੈਠੀ, ਛੋਟੀ ਖਾਚ। ਠੀਕ ਹੋ ਗਿਆ।
ਅਗੋ ਚਸਕੇ ਲਾਂਦਾ ਹੈ ਭਾਈ ਫੋਰਮੈਨ ਤੇ ਉਹ ਸਾਮਾ ਕੀ ਗੱਲਾਂ ਕਰ ਰਹੇ ਚਸਕੇ ਲੈਂਦਾ ਹੈ ਚਸਕੇ ਲੈਂਦਾ ਚਸਕੇ ਪੁਆਇੰਟ ਵਾਲਾ ਹੈ ਲਿਆ ਉਹ ਪਰਲਾ ਕੀ ਪਿਆਨ ਦੇ ਉਹ ਪਰਲੇ ਐਵੇਂ ਵੇਲਾ ਸਿਰ ਖਾਦੇ ਆ ਬੋਤਲ ਇਹਨੂੰ ਪਿਆਓ ਤੇ ਕੰਮ ਜਿਹੜਾ ਮਰਜ਼ੀ ਜੇ ਕਰਾ ਲਓ ਆਣ ਤੁਹਾਡੇ ਸਾਹਮਣੇ ਬੋਤਲ ਇਹਨੂੰ ਪਿਆਈ ਹੈ ਤੇ ਜਨਾਬ ਪੱਠੇ ਵੱਢਣ ਲੱਗ ਗਿਆ ਇੱਕ ਬੋਤਲ ਤੇ ਮੰਨ ਗਿਆ ਇੱਕ ਬੋਤਲ ਤੇ ਭਾਵੇਂ ਸਾਰਾ ਗਿਆਰਾ ਵਢਾ ਲਓ ਵੰਡ ਲਿਆ ਠੀਕ ਹੋ ਗਿਆ ਇਹਨੇ ਸਮਝੋ ਜਿਵੇਂ ਮੋਟਰਸਾਈਕਲ ਤੇ ਪੈਟਰੋਲ ਪਾਣਾ ਜੇ ਬੋਤਲਾਂ ਪੀ ਪੀ ਕੇ ਪਾਪੜ ਬੜੇ ਖਾਂਦਾ ਏ ਪਾਪੜ ਬੜੇ ਨੁਕਸਾਨ ਦੇ ਨੇ ਵੇਖੋ ਜੀ ਮੇਰਾ ਰੰਗ ਲਾਲ ਸੁਆ ਦੇਸੀ ਘਿਓ ਦੀ ਪਜਾਇ ਜੀ ਪਤਾ ਪਿਆ ਲੱਗਦਾ ਇਹ ਤੁਸੀਂ ਦੇਸੀ ਘਿਓ ਖਾਂਦੇ ਹੋ ਬਚਪਨ ਤੋਂ ਬੜਾ ਖਾਦਾ ਅਜੇ ਵੀ ਮੈਂ ਸਰਦੀਆਂ ਦੇ ਵਿੱਚ ਸਰਦੀਆਂ ਸਰਦੀਆਂ ਚ ਪੰਜ ਸੇਰ ਘਿਓ ਜਿਹੜਾ ਨਾ ਉਹ ਖਰਾ ਕੰਮ ਹੈ ਹਰ ਸਿਆਲ ਪੀ ਜਾਣਾ ਠੀਕ ਇਹਨਾਂ ਪਚਾ ਜਾਂਦੇ ਹੋ ਪਚਾ ਜਾਈਦਾ ਘਿਓ ਦੀ ਘੋਣੀ ਉਹ ਪਚਾਈਦਾ ਇੰਜ ਨਾ ਕੰਮ ਸ਼ਮ ਕਰੀਦਾ ਨਾ ਭਾਰਾ ਪਸੀਨਾ ਪਸੂਨਾ ਆਵੇ ਆਪਣਾ ਕੰਮ ਸ਼ਮ ਧਿਆਨ ਨਾਲ ਕੀਤਾ ਪਚ ਜਾਂਦਾ ਕੋਈ ਮਸਲਾ ਨਹੀਂ ਆਖਿਆ ਧਿਆਨ ਦਾ ਜੇ ਹੋ ਗਈ ਤੇ ਪੱਠੇ ਕੋਣ ਜੀ ਚੁੱਕਣੇ ਕੀ ਕਰਦੇ ਪਏ ਜਾਣਾ ਉਹ ਸੂਰਜ ਵੀ ਉਦੋਂ ਡੁੱਬਣ ਲੱਗਾ ਕੀ ਕਰਦੇ ਪਏ ਯਾਰ ਚੁੱਪ ਕਰ ਉਹ ਜਿਹੜਾ ਪਰਾਂ ਲੱਗਿਆ ਨਾ ਸਾਰੇ ਮਗਰੇ ਹੁਣ ਜਗਾਣੇ ਤਾਂ ਮੈਂ ਆਰਾਮ ਨਾਲ ਵੇ ਚੁੱਕਣੇ ਕੋਈ ਨਾ ਹੋ ਗਿਆ ਜੀ ਤੂੰ ਵੀ ਇਤਨਾ ਜ਼ੋਰ ਸੇ ਕਾਇ ਕੁ ਚਿੱਲਾ ਰਹਾ ਹੈ ਸਟਾਈਲ ਹੈ ਬਾਬੂ ਭਈਆ ਰਾਜੂ ਕਾ ਸਟਾਈਲ ਇਹ ਬਾਬੂ ਜਿਹੜਾ ਉਹ ਪਰਾਂ ਲੱਗੇ ਹੈ ਸਾਵੇਂ ਭੱਜੀ ਇਹ ਚੁਕਾ ਦਿੱਤਾ ਜੀ ਸਾਡੇ ਪੱਠੇ ਹੋ ਗਏ ਨੇ ਪੂਰੇ ਤੇ ਤੂੰ ਆਪਣੇ ਵੱਢ ਕੇ ਨਾ ਤੇ ਆ ਜੀ ਠੀਕ ਹੈ ਯਾਰ ਇੰਜ ਕਿੰਜ ਉਹਨੇ ਤੁਹਾਨੂੰ ਸਾਰੇ ਪੱਠੇ ਚਗਾਏ ਨੇ ਚਰਨੇ ਗਏ ਸੱਠ ਕੇ ਆਇਆ ਤੇ ਹੁਣ ਉਹ ਉੱਤੋਂ ਸ਼ਾਮ ਹੋ ਗਈ ਕੱਲਾ ਵੱਡੇ ਦਾ ਹੁਣ ਇਹਦਾ ਮੂੰਹ ਵੇ ਹੁਣ ਗੱਲ ਸੁਣ ਕੇ ਇੰਜ ਹੋ ਗਈ ਜਿਵੇਂ ਨਸ਼ਈ ਮਸੀਤ ਚ ਲੋਟਾ ਚਾਈ ਜਾਂਦਾ